ओम नमो शिवाय। श्री शिव पुराण चौथा खंड अध्याय 14। नारद जी बोले, हे ब्रह्मा जी, स्कंद दा चरित्र सुन के मैनू बड़ी खुशी होई है। हुण तुसीं शिव गिरजा दे होर चरित्रां दे चानण पाओ। मैं तुहानू एक प्रश्न करदा हाँ, उम्मीद है तुसीं उसका खुशी नाल उत्तर दोगे। हे पिता, तुसीं मैनू गणपति दा चरित्र सुनाओ अते ए दसो कि किस दे पुत्तर सन। पंच देव दी पूजा दी जो सारियां आग्या दित्ती गई है, उस विच एक गणपति जी भी हन। उन्हां दी किस समय तो पूजा कीती गई, तीनों लोकां नूं उन्हां ने किस तरह जित्या ते फिर किस तरह उन्हां ने इन्नी प्रसिद्धि प्राप्त कीती, तुसी मैनूं दसो। मैं कई बार सुनिया है कि गणपति जी भी गिरजा दे पुत्तर हन, पर उन्हां दे बारे कुछ खास नहीं जानता। शिव जी दे विआह विच तुसी कहा सी कि गणपति दी पूजा कीती गई ते शिव जी ने उन्हां नूं नमस्कार कीता। मैनूं इस गल ते बड़ा शक है कि दोनों गल्लां इक्को समय किवें हो सकदियां हन। इह सुन के ब्रह्मा जी बोले, हे नारद, तुसी असल विच बहुत चंगा प्रश्न कीता है। असी तुहानूं गणपति दी उत्पत्ति अते उन्हां दे पद आदि तों जाणू कराउंदे हां। गणपति विष्णु वर्गे ही प्राचीन देवता हन। ਉਹ ਅਲੱਗ ਅਲੱਗ ਪੰਜ ਦੇਵਤਿਆਂ ਵਿੱਚ ਵੰਡੇ ਹੋਏ ਹਨ। ਉਹਨਾਂ ਨੇ ਬਹੁਤ ਲੀਲਾ ਅਤੇ ਚਰਿੱਤਰ ਕੀਤੇ ਹਨ, ਜਿਨ੍ਹਾਂ ਨੂੰ ਅਸੀਂ ਥੋੜ੍ਹਾ ਜਿਹਾ ਦੱਸਦੇ ਹਾਂ। ਹੇ ਨਾਰਦ, ਜਦੋਂ ਸ਼ਿਵ ਜੀ ਗਿਰਜਾ ਦੇ ਨਾਲ ਵਿਆਹ ਕਰਕੇ ਅੰਤਪੁਰ ਵਿੱਚ ਵਿਹਾਰ ਕਰਨ ਲੱਗੇ, ਤਦ ਸ਼ਿਵ ਅਤੇ ਗਿਰਜਾ ਵਿੱਚ ਇਸ ਤਰ੍ਹਾਂ ਪ੍ਰੇਮ ਵਧਿਆ ਕਿ ਉਹਨਾਂ ਨੂੰ ਰਾਤ ਦਿਨ ਬਿਤਦੇ ਕੁਝ ਵੀ ਪਤਾ ਨਾ ਲੱਗਿਆ। ਇਹ ਗੱਲ ਦੇਖ ਕੇ ਸਾਰੇ ਦੇਵਤੇ ਮੇਰੇ ਕੋਲ ਆਏ। ਤਦ ਮੈਂ ਚਿੰਤਾ ਵਿੱਚ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਵਿਸ਼ਨੂੰ ਜੀ ਕੋਲ ਗਏ ਅਤੇ ਉਸਤਤੀ ਕਰਨ ਤੋਂ ਬਾਅਦ ਸਾਰਾ ਹਾਲ ਸੁਣਾ ਦਿੱਤਾ ਕਿ ਸ਼ਿਵ ਜੀ ਇੱਕ ਸਹੀ ਇਸਤਰੀ ਦਿਵਯ ਵਰਸ਼ਾ ਨਾਲ ਵਿਆਹ ਕਰ ਰਹੇ ਹਨ। ਪਤਾ ਨਹੀਂ ਇਸ ਤਰ੍ਹਾਂ ਦੇ ਵਿਆਹ ਨਾਲ ਕਿਸ ਤਰ੍ਹਾਂ ਦਾ ਪੁੱਤਰ ਪੈਦਾ ਹੋਏਗਾ, ਤੁਸੀਂ ਆਪ ਹੀ ਇਸ ਦੇ ਬਾਰੇ ਦੱਸੋ। ਵਿਸ਼ਨੂੰ ਜੀ ਇਹ ਸੁਣ ਕੇ ਬੋਲੇ, ਹੇ ਬ੍ਰਾਹਮਣ, ਸਾਰਾ ਉਚਿਤ ਅਤੇ ਸ਼ੁਭ ਹੀ ਹੋਵੇਗਾ। ਸਾਨੂੰ ਇਸ ਤਰ੍ਹਾਂ ਦੀ ਯੁਕਤੀ ਚਾਹੀਦੀ ਹੈ ਕਿ ਸ਼ਿਵ ਜੀ ਦਾ ਵਿਰੇ ਕਿਸੇ ਤਰ੍ਹਾਂ ਧਰਤੀ 'ਤੇ ਡਿੱਗ ਪਵੇ, ਜਿਸ ਨਾਲ ਗਿਰਜਾ ਤੋਂ ਪੁੱਤਰ ਨਾ ਹੋ ਸਕੇ, ਤਾਂ ਉਹ ਸਾਰੇ ਬ੍ਰਹਿਮੰਡ ਨੂੰ ਜਲਾ ਕੇ ਭਸਮ ਕਰ ਦੇਵੇਗਾ। ਇਹ ਸੁਣਦੇ ਤੋਂ ਬਾਅਦ ਮੈਂ ਤਾਂ ਆਪਣੇ ਘਰ ਚਲਾ ਗਿਆ ਅਤੇ ਬਾਕੀ ਦੇਵਤੇ ਕੈਲਾਸ਼ ਪਰਬਤ ਵੱਲ ਚਲੇ ਗਏ। ਦੇਵਤਿਆਂ ਨੇ ਸ਼ਿਵ ਜੀ ਦੇ ਦੁਆਰ ਜਾ ਕੇ ਆਵਾਜ਼ ਦਿੱਤੀ। ਤਦ ਸ਼ਿਵ ਜੀ ਬਾਹਰ ਨਿਕਲ ਕੇ ਆਏ। ਉਸ ਵਕਤ ਦੇਵਤਿਆਂ ਨੇ ਪ੍ਰਣਾਮ ਕਰਕੇ ਉਸਤਤ ਕੀਤੀ ਅਤੇ ਕਿਹਾ, ਹੇ ਪ੍ਰਭੂ, ਹੁਣ ਤੁਸੀਂ ਸੰਸਾਰ ਨੂੰ ਪਵਿੱਤਰ ਕਰੋ। ਸ਼ਿਵ ਜੀ ਦੇਵਤਿਆਂ ਨੂੰ ਦੇਖ ਕੇ ਕਹਿਣ ਲੱਗੇ, ਮੈਂ ਤੁਹਾਡੇ ਮਨੋਰਥ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੈ। ਤੁਸੀਂ ਵਿਅਰਥ ਹੀ ਮੇਰੇ ਆਨੰਦ ਵਿੱਚ ਵਿਘਨ ਪਾਇਆ ਹੈ। ਇਹ ਬਹੁਤ ਹੀ ਬੁਰਾ ਹੋਇਆ ਹੈ। ਸਭ ਮੇਰਾ ਹੀ ਵੀਰਿਆ ਸਿਰ ਤੋਂ ਉੱਤੋਂ ਹੇਠਾਂ ਵੱਲ ਆਉਂਦਾ ਹੈ, ਉਸਨੂੰ ਤੁਹਾਡੇ ਵਿੱਚੋਂ ਕੌਣ ਲੈਂਦਾ ਹੈ? ਇਹ ਕਹਿ ਕੇ ਉਹਨਾਂ ਨੇ ਆਪਣਾ ਵਿਰਤ ਪ੍ਰਿਥਵੀ ਉੱਪਰ ਸੁੱਟ ਦਿੱਤਾ, ਜਿਸ ਦੇ ਤੇਜ ਨਾਲ ਹੋਰ ਪ੍ਰਕਾਸ਼ ਹੋ ਗਿਆ। ਉਸ ਵਕਤ ਅਗਨੀ ਕਪੋਤ ਦਾ ਰੂਪ ਧਾਰਨ ਕਰਕੇ ਉਸ ਵਿਰੇ ਨੂੰ ਖਾ ਗਏ। ਜਦ ਉਹ ਉੱਡ ਕੇ ਆਕਾਸ਼ ਵੱਲ ਚੱਲੇ ਤਾਂ ਉਸ ਵਿਰਜ ਨੂੰ ਧਾਰਨ ਕਰਨ ਦੀ ਸ਼ਕਤੀ ਨਾ ਪਾ ਕੇ ਉਹਨਾਂ ਨੇ ਉਸਨੂੰ ਪ੍ਰਿਥਵੀ 'ਤੇ ਸੁੱਟ ਦਿੱਤਾ। ਉਸ ਦੇ ਡਿੱਗਣ ਨਾਲ ਪਹਾੜ ਵੀ ਕੰਬ ਗਏ। ਇਸ ਤਰ੍ਹਾਂ ਸਕੰਦ ਦੀ ਉਤਪੱਤੀ ਹੋਈ, ਜਿਸ ਦੇ ਬਾਰੇ ਅਸੀਂ ਪਹਿਲਾਂ ਦੱਸ ਚੁੱਕੇ ਹਾਂ। ਹੇ ਨਾਰਦ, ਹੁਣ ਅਸੀਂ ਤੁਹਾਨੂੰ ਗਣਪਤੀ ਦੇ ਬਾਰੇ ਦੱਸਦੇ ਹਾਂ। ਇਸ ਘਟਨਾ ਦੇ ਘਟਣ ਵਕਤ ਸ਼ਿਵ ਜੀ ਨੇ ਸਾਰੇ ਦੇਵਤਿਆਂ ਨੂੰ ਦੱਸਿਆ ਕਿ ਤੁਸੀਂ ਸਾਰੇ ਹੀ ਜਲਦੀ ਸਾਡੇ ਕੋਲੋਂ ਦੂਰ ਜਾਓ। ਇਸ ਤਰ੍ਹਾਂ ਨਾ ਹੋਵੇ ਕਿ ਗਿਰਜਾ ਇਸ ਗੱਲ ਨੂੰ ਜਾਣ ਕੇ ਤੁਹਾਡੇ 'ਤੇ ਕ੍ਰੋਧ ਕਰੇ। ਇਹ ਸੁਣ ਕੇ ਦੇਵਤੇ ਉੱਥੋਂ ਦੌੜ ਗਏ ਅਤੇ ਸ਼ਿਵ ਜੀ ਉਹਨਾਂ ਦੇ ਦੌੜਨ ਦਾ ਚਰਿੱਤਰ ਦੇਖਦੇ ਰਹੇ।
ਉਸ ਵੇਲੇ ਹੀ ਗਿਰਜਾ ਨੇ ਆ ਕੇ ਦੇਵਤਿਆਂ ਤੇ ਮਹਾਕ੍ਰੋਧ ਕੀਤਾ, ਜਿਸ ਨਾਲ ਇਸ ਤਰ੍ਹਾਂ ਲੱਗਣ ਲੱਗਾ ਕਿ ਹੁਣੇ ਭੁਚਾਲ ਆ ਜਾਏਗਾ। ਉਸ ਵਕਤ ਹੀ ਗਿਰਜਾ ਨੇ ਦੇਵਤਿਆਂ ਨੂੰ ਸਰਾਪ ਦਿੱਤਾ। ਸਰਾਪ ਦੇਣ ਤੋਂ ਬਾਅਦ ਹੀ ਉਹਨਾਂ ਦਾ ਕ੍ਰੋਧ ਸ਼ਾਂਤ ਨਾ ਹੋਇਆ। ਉਹਨਾਂ ਦਾ ਸਰੀਰ ਦੁੱਖ ਤੇ ਵੱਧ ਜਾਣ ਨਾਲ ਕਮਜ਼ੋਰ ਹੋ ਗਿਆ। ਸ਼ਿਵਜੀ ਨੇ ਇਸ ਤਰ੍ਹਾਂ ਗਿਰਜਾ ਨੂੰ ਦੁਖੀ ਦੇਖ ਕੇ ਗੋਦ ਵਿੱਚ ਚੁੱਕ ਲਿਆ ਅਤੇ ਬਹੁਤ ਹੀ ਪ੍ਰੇਮ ਦੀਆਂ ਗੱਲਾਂ ਕੀਤੀਆਂ ਅਤੇ ਉਹਨਾਂ ਨੂੰ ਸਮਝਾਉਂਦੇ ਹੋਏ ਕਿਹਾ, ਹੇ ਗਿਰਜੇ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਾਖੁਸ਼ ਕਿਉਂ ਹੋ? ਮੇਰਾ ਕੋਈ ਅਪਰਾਧ ਨਹੀਂ ਹੈ। ਜੇ ਅਣਜਾਣ ਪੁਨੇ ਵਿੱਚ ਕੋਈ ਅਪਰਾਧ ਹੋ ਗਿਆ ਹੈ ਹੋਵੇ ਤਾਂ ਮਾਫ਼ ਕਰ ਦਿਓ। ਤੁਹਾਡੇ ਬਿਨਾਂ ਮਨੋਂ ਅਸੀਂ ਅੰਗ ਹੀ ਹਾਂ। ਤੁਸੀਂ ਸਭ ਦੇ ਮਾਤਾ ਹੋ। ਤੁਹਾਡੇ ਅਧੀਨ ਤਾਂ ਤਿੰਨਾਂ ਲੋਕਾਂ ਦੇ ਕੰਮ ਹਨ। ਬਿਨਾਂ ਤੁਹਾਡੇ ਸਾਰੇ ਨਿਰਬਲ ਹਨ। ਹੁਣ ਪ੍ਰਸੰਨ ਹੋ ਕੇ ਸਾਡੇ ਅਤੇ ਸਾਰਿਆਂ 'ਤੇ ਦੁੱਖ ਦੂਰ ਕਰੋ। ਇਤੀ ਅਧਿਆਇ 14 ਸਮਾਪਤ।